ਸਰ ਕੁਲਜਿੰਦਰ ਸਿੰਘ ਸਾਬੜੀ ਜੀ ਪੱਟੀ ਦੀ ਅਗਵਾਈ ਹੇਠ ਅਸੀਂ ਕੱਲ੍ਹ ਲੇਡੀ ਐਸ ਆਈ ਅਮਨਦੀਪ ਕੌਰ ਅਤੇ ਸਮੀਰ ਪੁਲਿਸ ਪਾਰਟੀ ਗਸ਼ਤ ਦੇ ਸੰਬੰਧ ਵਿੱਚ ਪੱਟੀ ਸ਼ਹਿਰ ਦੇ ਵਿੱਚ ਮੌਜੂਦ ਸੀ ਕਿ ਇਹਨਾਂ ਨੂੰ ਜਦੋਂ ਇਹ ਸ਼ਹੀਦ ਭਗਤ ਸਿੰਘ ਸਕੂਲ ਲੱਗ ਕੇ ਪੁੱਜੇ ਤਾਂ ਇਹਨਾਂ ਨੂੰ ਇਤਲਾਹ ਮਿਲੀ ਕਿ ਇੱਕ ਕਮਲੇਸ਼ ਰਾਣੀ ਹੈ ਪਤਨੀ ਲੇਟ ਵਿਜੇ ਕੁਮਾਰ ਵਾਰਡ ਨੰਬਰ 5 ਇਹਦੀ ਜਿਹੜੀ ਦੁਕਾਨ ਹੈ ਸਿੰਗਲ ਬਸਤੀ ਨੂੰ ਜਾਂਦੇ ਰਸਤੇ ਦੇ ਉੱਤੇ ਆ ਜਿਹੜੇ ਜਿਹੜਾ ਕ੍ਰਿਮੀਨਲ ਏਰੀਆ ਉਸ ਇਲਾਕੇ ਦੇ ਵਿੱਚ ਇੱਕ ਦੁਕਾਨ ਹੈ ਜੀ। ਇਹ ਆਪਣੀ ਕਰਿਆਨੇ ਦੀ ਦੁਕਾਨ ਦੀ ਆੜ ਦੇ ਵਿੱਚ ਨਸ਼ੀਲੀਆਂ ਗੋਲੀਆਂ ਅਤੇ ਹੋਰ ਨਸ਼ੀਲੇ ਜਿਹੜੇ ਪਦਾਰਥ ਵੇਚਣ ਦਾ ਧੰਦਾ ਕਰਦੀ। ਫਿਰ ਉਹਨੇ ਇਸ ਤਲਾਹ 'ਤੇ ਫਿਰ ਅਮਨਦੀਪ ਕੌਰ ਨੇ ਆਪਣੇ ਸਵੇਰ ਸਟਾਫ ਦੀ ਜਿਹੜੀ ਦੁਕਾਨ 'ਤੇ ਜਾ ਕੇ ਰੇਡ ਕੀਤਾ। ਜਿਹੜੀ ਕਮਲੇਸ਼ ਰਾਣੀ ਸੀ ਨਾ ਇਹ ਦੁਕਾਨ ਦੇ ਬਾਹਰ ਹੀ ਇੱਕ ਕਾਲਾ ਵੱਡਾ ਲਫਾਫਾ ਇਹਦੇ ਹੱਥ ਵਿੱਚ ਹੀ ਫੜਿਆ ਸੀ ਅਤੇ ਖੜ੍ਹੀ ਸੀ। ਇਹਨੂੰ ਜਾ ਕੇ ਅਮਨਦੀਪ ਕੌਰ ਨੇ ਨਾਂ ਪਤਾ ਪੁੱਛਿਆ, ਉਹਨੇ ਆਪਣਾ ਨਾਂ ਦੱਸਿਆ ਵੀ ਮੇਰਾ ਨਾਂ ਆਹ ਵਾ ਜੀ। ਅਤੇ ਉਹ ਤੋਂ ਬਾਅਦ ਜਿਹੜੇ ਫਿਰ ਲਫਾਫੇ ਜਿਹੜਾ ਹੱਥ 'ਚ ਫੜਿਆ ਉਹਨੂੰ ਕੋਈ ਚੈੱਕ ਕਰਨਾ ਵੀ ਇਹਦੇ ਵਿੱਚ ਤੇਰੇ ਕੋਲ ਸਮਾਨ ਹੈ। ਉਹਨੇ ਇਹਨੇ ਕਿਹਾ ਵੀ ਮੈਂ ਜਿਹੜੀ ਆਪਣੀ ਤਲਾਸ਼ੀ ਕਿਸੇ ਗਾਈਡ ਦਸਤਰ ਦੀ ਜਿਹੜੀ ਹਾਜ਼ਰੀ 'ਚ ਕਰਾਉਣੀ ਹੈ। ਇਸ ਤੋਂ ਬਾਅਦ ਸ਼੍ਰੀ ਕੁਲਜਿੰਦਰ ਸਿੰਘ ਡੀ ਐਸ ਪੀ ਸਾਹਿਬ ਜੀ ਨੇ ਪੱਟੀ ਨੂੰ ਮੌਕੇ 'ਤੇ ਬੁਲਾਇਆ ਜੀ। ਉਹਨਾਂ ਦੇ ਜਾ ਕੇ ਉਹਨਾਂ ਦੱਸਿਆ ਵੀ ਮੈਂ ਡੀ ਐਸ ਪੀ ਪੱਟੀ ਲੱਗਾ, ਆਪਣੀ ਪਹਿਚਾਣ ਕਰਵਾਈ ਹੈ ਜੀ। ਫਿਰ ਇਹਦੇ ਹੱਥ 'ਚ ਫੜਿਆ ਲਫਾਫਾ, ਚੈੱਕ ਕੀਤਾ ਲਫਾਫੇ ਦੇ ਵਿੱਚੋਂ ਕਰੀਬ 1500 ਇੰਟੋਕਸੀਕੈਂਟ ਟੇਬਲਟ ਜਿਹੜੀਆਂ ਜੀ ਵੱਖ ਦੋ ਤਰ੍ਹਾਂ ਦੇ ਬਰਾਮਦ ਹੋਈਆਂ ਜੀ। ਖੁੱਲ੍ਹੀਆਂ ਗੋਲੀਆਂ ਸੀ ਉਹਦੇ ਵਿੱਚ 9,050 ਰੁਪਏ ਡਰੱਗ ਮਨੀ ਬਰਾਮਦ ਹੋਈ। ਇਸ ਤੋਂ ਬਾਅਦ 'ਚ ਬਰਾਮਦ ਹੋਣ ਤੋਂ ਬਾਅਦ ਫਿਰ ਇਹਦੀ ਦੁਕਾਨ ਦੀ ਸਰਚ ਕੀਤੀ ਆ। ਦੁਕਾਨ ਦੇ ਅੰਦਰੋਂ ਇੱਕ ਲੱਕੜ ਦਾ ਬਾਕਸ ਪਿਆ ਸੀ, ਉਹਦੇ ਵਿੱਚੋਂ 21 ਮੋਬਾਈਲ ਵੱਖ ਵੱਖ ਮਾਰਕਾਂ ਹਾਂਜੀ, ਅਤੇ ਦੋ ਘੜੀਆਂ ਜੀ, ਇੱਕ ਕੈਮਰਾ, 490 ਜਿਹੜੇ ਆ ਇਹ ਸਰਿੰਜਾਂ ਮਿਲ ਗਈਆਂ ਜੀ, 490, 19 ਲੀਟਰ, 48 ਡਿਸਟਲਡ ਵਾਟਰ ਦਾ ਛੋਟੇ ਛੋਟੇ ਜਿਹੜਾ ਛੋਟੇ ਪਾਣੀ ਦੀਆਂ ਬੋਤਲਾਂ ਹੁੰਦੀਆਂ ਜਦੋਂ ਕੋਈ ਟੀਕਾ ਵਗੈਰਾ ਲਾਉਂਦੇ ਉਹ ਪਾਣੀ ਉਹ ਪਾਉਂਦੇ ਵਰਤਦੇ ਆ ਜੀ। ਇਹ ਚੀਜ਼ਾਂ ਬਰਾਮਦ ਹੋਈਆਂ। ਇਹਨੂੰ ਪੁੱਛਿਆ ਵੀ ਇਹ ਮੋਬਾਈਲ ਇਹ ਕਾਹਦੇ, ਕਹਿੰਦੀ ਵੀ ਜਦੋਂ ਸਾਡੇ ਕੋਲ ਲੋਕ ਕੋਈ ਨਸ਼ੇ ਵਾਲੇ ਜਿਹੜੇ ਸਾਡੇ ਕੋਲ ਨਸ਼ਾ ਲੈਣ ਆਉਂਦੇ, ਕਈਆਂ ਦੇ ਕੋਲ ਪੈਸੇ ਨਹੀਂ ਹੁੰਦੇ, ਉਹ ਸਾਨੂੰ ਕਿਸੇ ਦਾ ਮੋਬਾਈਲ ਦੇ ਜਾਂਦੇ ਆ, ਮੈਂ ਜਿਹੜੇ ਜਿੱਡਾ ਮਰਜ਼ੀ ਮਹਿੰਗਾ ਫੋਨ ਹੋਏ ਮੈਂ ਤੁਹਾਡੇ 100-200 ਰੁਪਏ ਇਹਦੇ ਵਿੱਚ ਰੱਖ ਲੈਂਦੀ ਹਾਂ ਜੀ। ਜਿਹੜੀਆਂ ਘੜੀਆਂ ਉਹ ਵੀ ਨੇ ਇਸੇ ਤਰ੍ਹਾਂ 100-150 ਰੁਪਏ ਦੇ ਵਿੱਚ ਲਈਆਂ ਜੀ। ਕੈਮਰਾ ਵੀ ਇਸੇ ਤਰ੍ਹਾਂ ਲਿਆ ਇਹਨੇ, ਅਤੇ ਉਹ ਜਿਹੜੇ ਕੈਮਰੇ ਵੱਖ ਵੱਖ ਜਿਹੜੇ ਅਸੀਂ ਬਰਾਮਦ ਕੀਤੇ ਆ ਜੀ, ਉਹਨਾਂ ਅਸੀਂ ਜਿਹੜੇ ਕਹੇ ਹੁੰਦੇ ਸਾਡੇ ਕੋਲ ਮੋਬਾਈਲ ਬਰਾਮਦ ਹੋਏ, ਅਸੀਂ ਉਹਨਾਂ ਦੀ ਮਾਲਕੀ ਬਾਰੇ ਵੀ ਤਸਦੀਕ ਕਰ ਰਹੇ ਹਾਂ ਜੀ। ਉਹ ਤੋਂ ਬਾਅਦ ਫਿਰ ਇਹਦੇ ਖਿਲਾਫ਼ ਮੁਕੱਦਮਾ ਨੰਬਰ 103 62-85 ਦਰਜ ਕਰਤਾ ਜੀ, ਅਰੈਸਟ ਪਾਈ। ਅੱਜ ਅਸੀਂ ਇਹਨੂੰ ਕੋਰਟ 'ਚ ਪੇਸ਼ ਕਰਨ ਲੱਗੇ ਜੀ। ਕੋਰਟ 'ਚ ਪੇਸ਼ ਕਰਕੇ ਤਾਂ ਰਿਮਾਂਡ ਹਾਸਲ ਕਰਾਂਗੇ, ਫਿਰ ਇਹ ਪਤਾ ਕਰਾਂਗੇ ਕਿ ਇਹ ਜਿਹੜੀਆਂ ਨਸ਼ੀਲੀਆਂ ਗੋਲੀਆਂ ਇੱਕ ਬਜ਼ੁਰਗ ਜਾਂ ਮਾਤਾ ਇਹ ਆਪ ਲੈ ਕੇ ਆਉਂਦੀ ਹੈ ਕਿ ਜਾਂ ਇਹਨੂੰ ਕੋਈ ਦੇ ਕੇ ਜਾਂਦਾ। ਇਸ ਤੋਂ ਬਾਅਦ ਜਿਹੜੀ ਸਾਡੀ ਤਫਤੀਸ਼ ਜਾਰੀ ਹੈ ਜੀ। ਇਹ ਸਾਨੂੰ ਪਤਾ ਲੱਗਾ ਕਿ ਪਹਿਲੂ ਇਹਦਾ ਜਿਹੜਾ ਘਰ ਵਾਲਾ ਵਿਜੇ ਕੁਮਾਰ ਪਹਿਲੂ ਉਹ ਕਰਦਾ ਹੁੰਦਾ ਸੀ, ਇੱਕ ਮਹੀਨਾ ਪਹਿਲੂ ਉਹਦੀ ਮੌਤ ਹੋ ਗਈ ਹੈ ਜੀ। ਅਤੇ ਉਹ ਮਰਨ ਤੋਂ ਬਾਅਦ ਹੁਣ ਇਹ ਮਾਤਾ ਨੇ ਉਹ ਜਿਹੜੇ ਗਾਹਕ ਲੱਗੇ ਸੀ ਉਹਨਾਂ ਦੇ ਕੋਲ ਇਹ ਇਹਨੇ ਸ਼ੁਰੂ ਕਰਤਾ ਜੀ ਧੰਦਾ ਹੁਣ ਇਹਨੂੰ।